जस पंजाबी देख रहे सारे दर्शकों का जी आया नू मैं हाँ तुहाडे नाल हरकीरत सिंह आलूवालिया लैके हाजिर हाँ तुहाडा हरमन प्यारा शो अज का मुद्दा यूके ते यूरोप दे विच वसदे सारे व्यूअर्स नू मेरी तरफों प्यार भरी सत श्री अकाल दोस्तों रोजाना की तरह अज भी तुहाडी खिदमत दे विच असी हाजिर हाँ और विचार वटांदरा अज असी करांगे उन्हां इशूज़ बारे उन्हां मसलों बारे जो कि नैशनल अते इंटरनैशनल प्लेटफॉर्म के उत्ते गंभीर मसले बने हुए हैं। जेकर इन्हां गंभीर मसलों की गल करिए अजिहे कई मसले हैं जो कि साड़ी निजी जिंदगी दे विच साड़े धार्मिक जिंदगी दे विच साड़े राजनीतिक जिंदगी दे विच एक इशूज़ बने हुए हैं जिन्हां नूं लैके असी रोजाना तुहाडे नाल विचार वटांदरा करदे हां और तुसीं भी सानूं अपने जिहड़े सुझाव ने अपने जिहड़े फीडबैक ने अपने जिहड़ियां गल्लां ने उह साडे नाल तुसीं सांझियां करदे हो। ते अज दा मुद्दा जिहड़ा मैं तुहाडे सामने लैके आया इह मुद्दा अज स्टूडियो दे विच बह के नहीं बल्कि ग्राउंड दे उत्ते जा के लोकां दे हालात जाण के किस तरीके दा संताप उन्होंने हंडाया पंजाब दे अंदर किस तरीके दा उन्होंने संताप हंडाया दिल्ली दे अंदर क्योंकि जेकर मैं पंजाबी भाईचारे की गल करां ते अज ऑल ओवर वर्ल्ड दे विच जेकर पंजाबी भाईचारा पहुंचिया ते अपनी हिम्मत दे सदका अपने हार्डवर्क दे सदका अपने उस कॉन्फिडेंस दे सदका उन्हें ऑल ओवर वर्ल्ड दे विच अपने नां नूं और अपनी कौम नूं उन्हों का जोड़ा सर है वह तो उच्चा किया ही किया नाल कौम का भी बोलबाला किया। तो अज कि जड़िया सियासी जेकर असी पार्टिया की गल करिए अजक जड़े अजिहिया हवा ने जरा सिखी तो सिखी इस कौम खत्म करना चाहती है इसकी होंद न खत्म करना चाहती है ये इतिहास में खत्म करना चाहती है यदि गलों खत्म करना चाहती है जे चाहती है तो की चाहती है कि हवावान ने जो कि वाकई ही इस कौम के पिछे पई हैं। अज तो नहीं जब मैं गल कर लवा 1947 तो जब तो साडा देश आजाद होया जब दो वंडा हुईया उस तो बाद एक मंग भी उठी सी कि सिखा ने अपने हकों के लिए आवाज भी उठाई सी लेकिन अज तक जेड़े वो इंसाफ ने वो किसी कचहरी दे विच ने न्यायपालिका हजे भी उन्हां गल्लां नूं अमलीजामा नहीं पहना पा रही हैं अजे भी जिहड़ियां गल्लां ने वो किथे ना किथे सियासी किताबां दे विच बंद हो चुकियां हन। मैं हमेशा तुहाडे सामने अजिहियां गल्लां लैके आया और मैं सब तो ज़्यादा इस गल दी मैनूं खुशी हुंदी है कि तुसीं मेरा साथ दिंदे हो। अज भावें मैं तुहाडी फोन कॉल्स ना लै पावां लेकिन अज जिन्हां शख्सियत नाल मैं तुहानूं मुखातिब करावांगा उन्होंने अजिहे संतापां नूं अपनी निजी जिंदगी दे विच हंडाया उन्होंने आप वेख्या किस तरीके नाल मौत चल के सामने तो आउंदी है लेकिन कृपा रहिंदी है गुरु महाराज दी कृपा रहिंदी है उन्हां गुरु साहिबान दी जिन्हां ने उन्हां दी हिफाजत कीती। अज जिस तरीके का संताप हटाना पै रहा पंजाब दे अंदर वसदे लोगों चाहे वह मसले होण अज जिस बच्चे दे हाथ दे विच कलम होनी चाहिदी सीगी अज उस बच्चे दे हाथ दे विच ड्रग दी पुड़ी है जिस मापिया दे घर दे विच खुशी होनी चाहिदी सीगी अज उस मापिया दे घर दे विच दुख है जिस बजुर्ग दे हाथ दे विच पेंशन होनी चाहिदी सीगी अज उस बजुर्ग दे हाथ दे विच सिर्फ ना ना करदे होए वह दर्द हैगा वह कलम है जो अज वह कलम नाल लिख रहा है कि मेरे नाल ऐ वापरिया मेरे नाल ऐ जिंदगी दे विच होया। उम्मीद जगदी है इन्हां सियासतदानां तो कि जिहड़ा पंजाब दे विच आएगा मुख्यमंत्री की कुर्सी दे उत्ते बैठेगा पंजाब दे भविख नूं सुनहरा करेगा पंजाब नूं सुनहरा करेगा और आण वाले समें दे विच बच्चियां दे हाथ दे विच कलम होएगी ना कि ड्रग की पुड़िया होएगी ना कि हाथ दे विच चिट्टा होएगा ना कि उन्हां दी जिंदगी जिहड़ी है वह चिट्टे वांग हो जाएगी और जिंदगी उन्हां दी खत्म हो जाएगी। लेकिन अज मैनू बड़े अफसोस दे नाल कहना पैंदा है कि इन्हां गल्लां नूं एक भी सियासतदान जिहड़ा वह अमलीजामा नहीं बना पाया। जेकर मैं ग्राउंड लैवल की गल करा तो अज भी साडे पंजाब नूं कई गल्लां दी लोड़ है और मैं बहुत ज्यादा मैनू खुशी हुंदी है कि जब तुसीं अपने कंकलूजनस मेरे नाल करदे हो। अज मैं 1984 की गल कर लवां तो भारत दे विच इहनूं अज भी दंगा मनिया जांदा क्यों मनिया जांदा किहड़ियां हवावां ने जिहड़े पंजाब दी इस रुख नूं दिल्ली दे विच होए इस कतलेआम नूं दिल्ली दे विच होई इस नसल खुशी नूं अज भी दंगा कहिंदियां हन अज क्यों मजबूर हो रही हन पंजाब दे बाहर दीआं स्टेटां उन्हां नूं कहण दे लई कि इह जेनोसाइड सीगा अज विदेशों के इनू जेनोसाइड मनिया जाता है अज तुसी यूके यूरोप के वसदे हो तो इनू जेनोसाइड मनते हो अज अमरीका की हर धरती के उत्ते इनू जेनोसाइड मनिया जाता है कैनेडा चले जाओ इनू जेनोसाइड मनिया जाता है इत्थे दे जिहड़े सियासतदान ने वो समझ सकते हैं कि किस तरीके का संताप हंडाया सिखा ने 1984 के विच तां फिर क्यों नहीं साडे सियासतदान भारत के विच वसदे इनू जेनोसाइड करार देंदे हैं।
ਅੱਜ ਜਿਹੜਾ ਸਿੱਖ ਭਾਈਚਾਰਾ ਜਿਹੜਾ ਬਾਹਰ ਵਸਦਾ ਜਿਹੜਾ ਯੂਕੇ ਯੂਰਪ ਦੇ ਵਿੱਚ ਵਸਦਾ ਉਹ ਅੱਜ ਕਿਉਂ ਮੰਨਦਾ ਇਸ ਗੱਲ ਨੂੰ ਕਿ ਵਾਕਈ ਸਾਡੇ ਨਾਲ ਤਸ਼ੱਦਦਾਂ ਹੋਈਆਂ, ਵਾਕਈ ਸਾਡੇ ਨਾਲ ਤਸੀਹੇ ਸਾਨੂੰ ਸਹਿਣੇ ਪੜੇ। ਅੱਜ ਉਹਨਾਂ ਗੁਰੂ ਸਾਹਿਬਾਂ ਨੇ ਆਪਣੀ ਕੌਮ ਦੇ ਲਈ ਆਪਣੇ ਸਿਰ ਤੱਕ ਕਟਵਾ ਦਿੱਤੇ, ਲੇਕਿਨ ਉਹਨਾਂ ਨੇ ਕਿਹਾ ਨਹੀਂ ਕਿ ਕਿਹਾ ਕਿ ਉਹਨਾਂ ਨੇ ਬਿਲਕੁਲ ਹਿੱਕ ਦੀ ਜ਼ੋਰ ਦੇ ਨਾਲ ਕਿਹਾ ਮੇਰਾ ਸਰ ਜਾਵੇ ਤਾਂ ਜਾਵੇ, ਮੇਰਾ ਸਿੱਖੀ ਸਿਦਕ ਨਾ ਜਾਵੇ। ਲੇਕਿਨ ਕੌਣ ਨੇ ਅਜਿਹੇ ਲੋਕ ਜਿਹੜੇ ਇਸ ਕੌਮ ਦੇ ਪਿੱਛੇ ਪਏ ਹੋਏ ਨੇ, ਔਰ ਕੌਣ ਨੇ ਉਹ ਲੋਕ ਜੋ ਕਿ ਵਾਕਈ ਹੀ ਜਦ ਸਿੱਖਾਂ ਦਾ ਬੋਲਬਾਲਾ ਹੁੰਦਾ ਤਾਂ ਉਹਨਾਂ ਨੂੰ ਲੱਗਦਾ ਕਿ ਹੁਣ ਇਹ ਕੌਮ ਕਿੱਥੇ ਚਲੀ ਜਾਏਗੀ। ਅੱਜ ਕਿਉਂ ਬੱਚਿਆਂ ਦੇ ਹੱਥ ਦੇ ਵਿੱਚ ਡਰੱਗ ਦੀ ਪੁੜੀ ਆ? ਉਹ ਬੱਚਾ ਜਿਹੜਾ ਫੌਜ ਦੇ ਵਿੱਚ ਭਰਤੀ ਹੁੰਦਾ ਸੀਗਾ, ਉਹ ਬੱਚਾ ਜੋ ਕਿ ਇੰਡੀਅਨ ਆਰਮੀ ਦੇ ਵਿੱਚ ਭਰਤੀ ਹੁੰਦਾ ਸੀਗਾ, ਉਹ ਬੱਚਾ ਜਿਹਨੇ 1965 1971 ਤੇ ਕਾਰਗਿਲ ਦੀ ਲੜਾਈ ਨੂੰ ਜਿੱਤ ਕੇ ਲਿਆਏ, ਉਹੀ ਸਿੱਖ ਰੈਜੀਮੈਂਟ ਸੀਗੀ। ਅੱਜ ਉਹ ਸਿੱਖ ਰੈਜੀਮੈਂਟ ਨੂੰ ਕੌਣ ਖਤਮ ਕਰਨ ਜਾ ਰਿਹਾ, ਜਾਣਨ ਦੀ ਕੋਸ਼ਿਸ਼ ਕਰਾਂਗੇ। ਗਰਾਊਂਡ ਲੈਵਲ ਤੇ ਮੌਜੂਦ ਹਾਂ ਅਸੀਂ। ਅੱਜ ਦਾ ਮੁੱਦਾ ਮੈਂ ਵਰਜੀਨੀਆ ਦੇ ਵਿੱਚ ਤੁਹਾਡੇ ਸਾਹਮਣੇ ਲੈ ਕੇ ਆ ਰਿਹਾ। ਕੋਸ਼ਿਸ਼ ਕਰਾਂਗੇ ਕਿ ਵੱਖ ਵੱਖ ਸਟੇਟਾਂ ਦੇ ਵਿੱਚ ਜਾ ਕੇ ਉੱਥੇ ਜਿਹੜੇ ਲੋਕ ਵਸੇ ਨੇ, ਜਿਹੜੇ ਉੱਥੇ ਦੇ ਲੋਕਾਂ ਨੇ ਸੰਤਾਪ ਹੰਡਾਇਆ, ਆਖਿਰਕਾਰ ਕੀ ਮਜਬੂਰੀਆਂ ਪਈਆਂ ਉਹਨਾਂ ਨੂੰ ਭਾਰਤ ਛੱਡ ਕੇ ਆਉਣਾ ਪਿਆ, ਲੇਕਿਨ ਅੱਜ ਵੀ ਉਹ ਫਿਕਰਮੰਦ ਨੇ ਆਪਣੇ ਪੰਜਾਬ ਨੂੰ ਲੈ ਕੇ, ਅੱਜ ਵੀ ਉਹ ਫਿਕਰਮੰਦ ਨੇ ਭਾਰਤ ਨੂੰ ਲੈ ਕੇ, ਅੱਜ ਵੀ ਉਹ ਚਾਹੁੰਦੇ ਨੇ ਕਿ ਸਾਡੇ ਬੱਚਿਆਂ ਦੇ ਵਿੱਚ ਕਲਮ ਹੋਵੇ, ਅੱਜ ਵੀ ਚਾਹੁੰਦੇ ਨੇ ਕਿ ਜਿਹੜੇ ਮਾਪੇ ਨੇ ਉਹ ਖੁਸ਼ਹਾਲ ਹੋਣ, ਬਜ਼ੁਰਗਾਂ ਦੇ ਵਿੱਚ ਬੈਂਕਾਂ ਦੇ ਵਿੱਚ ਪੈਨਸ਼ਨ ਹੋਣ, ਜਿਹੜਾ ਆਂਗਨਵਾੜੀ ਵਰਕਰ ਹੈ ਉਹ ਖੁਸ਼ ਹੋਏ, ਕਿਸਾਨ ਜਿਹੜਾ ਉਹ ਆਤਮਹੱਤਿਆ ਨਾ ਕਰੇ, ਆਪਣੀ ਜੀਵਨ ਲੀਲਾ ਸਮਾਪਤ ਨਾ ਕਰੇ। ਅੱਜ ਕਿਉਂ ਕਿਸਾਨ ਨੂੰ ਕੀਟਨਾਸ਼ਕ ਦਵਾਈਆਂ ਖਾਣਾ ਪੈ ਰਹੀਆਂ? ਅੱਜ ਕਿਉਂ ਇਹਨਾਂ ਸਾਰਾ ਗੱਲਾਂ ਦੇ ਉੱਤੇ ਸਿਰਫ ਇੱਕ ਹੀ ਗੱਲ ਸੁਣਨ ਨੂੰ ਮਿਲਦੀ ਹੈ ਸਿਆਸਤਦਾਨਾਂ ਦੀ ਕਿ ਅਸੀਂ ਕਰ ਰਹੇ ਹਾਂ, ਅਸੀਂ ਲੈ ਕੇ ਆਵਾਂਗੇ, ਲੇਕਿਨ ਆਖਿਰਕਾਰ ਕਦ ਲੈ ਕੇ ਆਣਗੇ? ਕਦ ਵਾਕਈ ਹੀ, ਕਿਉਂਕਿ ਜਦ ਮੈਂ ਗਰਾਊਂਡ ਲੈਵਲ 'ਤੇ ਨਿਕਲਿਆ, ਲੋਕਾਂ ਨਾਲ ਗੱਲ ਕੀਤੀ, ਤਾਂ ਵਾਕਈ ਉਹਨਾਂ ਦੇ ਦਿਲਾਂ ਦੇ ਵਿੱਚ ਦਰਦ ਹੈ। ਉਹ ਚਾਹੁੰਦੇ ਨੇ ਕਿ ਜਿਸ ਤਰੀਕੇ ਨਾਲ ਅਮੈਰੀਕਾ ਦੇ ਵਿੱਚ, ਜਿਸ ਤਰੀਕੇ ਨਾਲ ਕੈਨੇਡਾ ਦੇ ਵਿੱਚ, ਜਿਸ ਤਰੀਕੇ ਨਾਲ ਯੂਕੇ ਦੇ ਵਿੱਚ, ਯੂਰੋਪ ਦੇ ਵਿੱਚ ਟੈਕਨੋਲੋਜੀ ਦੀ ਵਰਤੋਂ ਹੁੰਦੀ ਹੈ, ਤਕਨੀਕ ਜਿਸ ਤਰੀਕੇ ਨਾਲ ਵੱਧਦੀ ਜਾ ਰਹੀ ਹੈ, ਕਿਉਂ ਨਹੀਂ ਹੈ ਭਾਰਤ ਦੇ ਵਿੱਚ ਇਸ ਟੈਕਨੋਲੋਜੀ ਨੂੰ ਯੂਜ਼ ਕੀਤਾ ਜਾਂਦਾ? ਹੁਣ ਹਾਲ ਫਿਲਹਾਲ ਦੇ ਵਿੱਚ ਜੇਕਰ ਮੈਂ ਗੱਲ ਕਰ ਲਵਾਂ ਤਾਂ ਸੁਖਪਾਲ ਖਹਿਰਾ ਅਤੇ ਨਾਲ ਕਈ ਹੋਰ ਜਿਹੜੇ ਹਿਮਾਇਤੀ ਮੌਜੂਦ ਸੀਗੇ ਆਮ ਆਦਮੀ ਪਾਰਟੀ ਦੇ, ਮੈਂ ਦੇਖ ਕੇ ਹੈਰਾਨਾ, ਸਮੁੱਚੇ ਭਾਰਤ ਦੇ ਵਿੱਚ ਵਸਦੇ ਪੰਜਾਬੀਆਂ ਨੇ, ਸਮੁੱਚੇ ਵਿਸ਼ਵ ਦੇ ਵਿੱਚ ਵਸਦੇ ਪੰਜਾਬੀਆਂ ਨੇ ਹਿਮਾਇਤ ਕੀਤੀ। ਉਹਨਾਂ ਨੂੰ ਲੱਗਿਆ ਕਿ ਚਲੋ ਹੁਣ ਇਹ ਸਿਆਸਤਦਾਨ ਜਿਹੜਾ ਸੁਖਪਾਲ ਖਹਿਰਾ, ਇਹ ਸ਼ਾਇਦ ਭਵਿੱਖ ਜਿਹੜਾ ਪੰਜਾਬ ਦਾ ਸੁਨਹਿਰਾ ਕਰ ਦੇਗਾ, ਕਿਉਂਕਿ ਇਮਾਨਦਾਰ ਛਵੀ ਸਾਹਮਣੇ ਲੈ ਕੇ ਆਏ ਨੇ ਆਪਣੀ। ਔਰ ਜਿਹੜਾ 1 ਤਰੀਕ ਨੂੰ ਉਹਨਾਂ ਨੇ ਪ੍ਰੋਗਰਾਮ ਉਸਾਰਿਆ ਬਠਿੰਡਾ ਦੇ ਵਿੱਚ, ਜਿਹੜੀ ਕਨਵੈਨਸ਼ਨ ਹੋਈ ਉਹਨੂੰ ਵੀ ਵਧੀਆ ਹੁੰਗਾਰਾ ਮਿਲਿਆ, ਉੱਥੇ ਲੋਕਾਂ ਨੇ ਸ਼ਮੂਲੀਅਤ ਕੀਤੀ ਅਤੇ ਨਾਲ ਉਹਨਾਂ ਨੇ ਸਪੋਰਟ ਵੀ ਦਿੱਤਾ ਆਪਣਾ ਸੁਖਪਾਲ ਖਹਿਰਾ ਔਰਾਂ ਨੂੰ। ਅਤੇ ਅੱਜ ਇਹਨਾਂ ਸਾਰੀ ਗੱਲਾਂ ਨੂੰ ਅਸੀਂ ਜ਼ਰੂਰ ਜਾਣਨ ਦੀ ਕੋਸ਼ਿਸ਼ ਕਰਾਂਗੇ। ਮੇਰੇ ਨਾਲ ਮੌਜੂਦ ਨੇ ਅਮਨਪ੍ਰੀਤ ਸਿੰਘ ਜੀ, ਜੋ ਕਿ ਆਮ ਆਦਮੀ ਪਾਰਟੀ ਦੇ ਹਿਮਾਇਤੀ ਨੇ, ਔਰ ਮੇਰੇ ਨਾਲ ਬਿਲਕੁਲ ਮੇਰੇ ਐਕਸਟ੍ਰੀਮ ਰਾਈਟ 'ਤੇ ਮੌਜੂਦ ਨੇ ਤ੍ਰਿਲੋਕ ਦੁੱਗਲ ਜੀ, ਜੋ ਕਿ ਸਿੱਖ ਫਿਲੋਸਫਰ ਦੇ ਨਾਲ ਨਾਲ ਇੱਕ ਸਿੱਖ ਇੰਟਲੈਕਚੁਅਲ ਦੀ ਜੇਕਰ ਗੱਲ ਕਰੀਏ ਤਾਂ ਉਹ ਵੀ ਨੇ, ਸਿੱਖ ਹਿਸਟੋਰੀਅਨ ਵੀ ਨੇ, ਔਰ ਸਭ ਤੋਂ ਵੱਡੀ ਗੱਲ ਇਹ ਵਿਕਟਮ ਨੇ 1984 ਸਿੱਖ ਜੈਨੋਸਾਈਡ ਦੇ। ਮੌਤ ਜਿਹੜੀ ਸੀਗੀ ਇਹਨਾਂ ਦੇ ਅੱਖਾਂ ਦੇ ਸਾਹਮਣੇ ਸੀਗੀ, ਲੇਕਿਨ ਮੌਤ ਨੂੰ ਇਹਨਾਂ ਨੇ ਬਹੁਤ ਹੀ ਨਜ਼ਦੀਕ ਦੇ ਨਾਲ ਵੇਖਿਆ, ਔਰ ਅੱਜ ਉਹ ਮੇਰੇ ਨਾਲ ਇਸ ਗੱਲ ਨੂੰ ਕਹਿਣ ਦੇ ਲਈ ਮੇਰੇ ਨਾਲ ਮੁੱਦੇ ਦੇ ਵਿੱਚ ਬੈਠੇ ਕਿ ਹਰਕੀਰਤ, ਆਈ ਵੁੱਡ ਲਾਈਕ ਟੂ ਸੇ, ਆਈ ਵੁੱਡ ਲਾਈਕ ਟੂ ਡਿਲੀਵਰ ਅ ਮੈਸੇਜ ਟੂ ਦੀ ਯੂਥ, ਆਈ ਵੁੱਡ ਲਾਈਕ ਟੂ ਸੇ ਕਿ ਆਖਿਰਕਾਰ ਮੇਰੇ ਨਾਲ ਹੋਇਆ ਕੀ ਸੀਗਾ। ਔਰ ਅਮਨਪ੍ਰੀਤ ਸਿੰਘ ਜੀ ਮੇਰੇ ਨਾਲ ਮੌਜੂਦ ਨੇ, ਇਹਨਾਂ ਨੂੰ ਲੱਗਦਾ ਕਿ ਹੁਣ ਸ਼ਾਇਦ ਸੁਖਪਾਲ ਖਹਿਰਾ ਹੋਰੀ ਜਿਹੜੇ ਨੇ, ਕਿਉਂਕਿ ਇਹ ਫਿਕਰਮੰਦ ਨੇ, ਇਹਨਾਂ ਨੂੰ ਫਿਕਰ ਹੈ ਪੰਜਾਬ ਦੇ ਬਾਰੇ, ਇਹਨਾਂ ਨੂੰ ਫਿਕਰ ਹੈ ਪੰਜਾਬ ਦੇ ਵਸਨੀਕਾਂ ਬਾਰੇ, ਇਹਨਾਂ ਨੂੰ ਫਿਕਰ ਹੈ ਕਿ ਅਸੀਂ ਪੰਜਾਬ ਦੇ ਵਿੱਚ ਜਾ ਕੇ ਵਸਣਾ ਚਾਹੁੰਦੇ ਹਾਂ, ਲੇਕਿਨ ਸਾਡੇ ਲਈ ਉਹ ਜਿਹੜੀ ਡਿਵਲਪਮੈਂਟ ਹੈ, ਜਿਹੜੀ ਉਹ ਕੌਨਫੀਡੈਂਸ ਲੈਵਲ ਹੈ, ਉੱਥੇ ਦੇ ਸਿਆਸਤਦਾਨ ਨਹੀਂ ਪੈਦਾ ਕਰ ਪਾ ਰਹੇ। ਅਤੇ ਪਹਿਲੇ ਤਾਂ ਮੈਂ ਨਿੱਘਾ ਸਵਾਗਤ ਕਰਾਂਗਾ ਦੋਨਾਂ ਦਾ ਸਾਡੇ ਪ੍ਰੋਗਰਾਮ ਮੁੱਦੇ ਦੇ ਵਿੱਚ। ਅਮਨਪ੍ਰੀਤ ਸਿੰਘ ਜੀ, ਬਹੁਤ ਬਹੁਤ ਧੰਨਵਾਦ, ਤੁਸੀਂ ਆਪਣਾ ਕੀਮਤੀ ਸਮਾਂ ਕੱਢ ਕੇ ਸਾਡੇ ਪ੍ਰੋਗਰਾਮ ਦੇ ਵਿੱਚ ਪਹੁੰਚੇ। ਅਤੇ ਲੋਕ ਜੀ, ਬਹੁਤ ਬਹੁਤ ਧੰਨਵਾਦ, ਤੁਸੀਂ ਵੀ ਆਪਣਾ ਕੀਮਤੀ ਸਮਾਂ ਸਾਡੇ ਇਸ ਪ੍ਰੋਗਰਾਮ ਦੇ ਵਿੱਚ ਪਹੁੰਚੇ ਲੈ ਕੇ। ਔਰ ਅੱਜ ਜਾਣਨ ਦੀ ਕੋਸ਼ਿਸ਼ ਕਰਾਂਗੇ ਸਭ ਤੋਂ ਪਹਿਲਾਂ ਕਿ ਇਹਨਾਂ ਦੇ ਕੀ ਵਿਚਾਰ ਨੇ ਔਰ ਕੀ ਕੁਝ ਸਾਨੂੰ ਦੱਸਣਾ ਚਾਹੁੰਦੇ ਨੇ, ਔਰ ਮੈਂ ਵੀ ਕੋਸ਼ਿਸ਼ ਕਰਾਂਗਾ ਕਿ ਵੱਖ ਵੱਖ ਸਟੇਟਾਂ ਦੇ ਵਿੱਚ ਜਾ ਕੇ ਉੱਥੇ ਦੇ ਲੋਕਾਂ ਦੇ ਵਿਚਾਰ ਤੁਹਾਡੇ ਸਾਹਮਣੇ ਲੈ ਕੇ ਆਵਾਂ। ਸਿਰਫ ਸਟੂਡੀਓ ਦੇ ਵਿੱਚ ਬਹਿ ਕੇ ਨਹੀਂ, ਬਾਕੀ ਸਟੂਡੀਓ ਤੋਂ ਬਾਹਰ ਜਾ ਕੇ ਵੀ ਅਸੀਂ ਗੱਲ ਕਰਾਂਗੇ ਔਰ ਜਾਣਨ ਦੀ ਕੋਸ਼ਿਸ਼ ਕਰਾਂਗੇ ਕਿ ਕਿਸ ਤਰੀਕੇ ਦੀ ਉਹ ਗੱਲ ਸਾਨੂੰ ਦੱਸਣਾ ਚਾਹੁੰਦੇ ਨੇ ਔਰ ਕੀ ਕੁਝ ਵਿਚਾਰ ਉਹ ਸਾਡੇ ਨਾਲ ਸਾਂਝਾ ਕਰਨੇ ਚਾਹੁੰਦੇ ਨੇ। ਸਭ ਤੋਂ ਪਹਿਲਾਂ ਮੈਂ ਚਾਹਾਂਗਾ ਅਮਨਪ੍ਰੀਤ ਭਾਅ ਜੀ, ਉਹਨਾਂ ਦਾ ਮੈਂ ਗੱਲ ਸਮਝ ਲਵਾਂ ਕਿ ਉਹ ਕਿਸ ਤਰੀਕੇ ਦਾ ਪੰਜਾਬ ਵੇਖ ਰਹੇ ਨੇ, ਕਿਉਂਕਿ ਇਹ ਪੰਜਾਬ ਪੰਜਾਬੀਆਂ ਦਾ ਪੰਜਾਬ ਪੰਜਾਬੀਅਤ ਦੇ ਨਾਲ ਔਰ ਸਾਡੀ ਮਾਂ ਬੋਲੀ ਪੰਜਾਬੀ ਉਹਨੂੰ ਲੈ ਕੇ ਅਮਨਪ੍ਰੀਤ ਭਾਅ ਜੀ ਕੀ ਕਹਿਣਾ ਚਾਹੁੰਦੇ ਨੇ? ਸਭ ਤੋਂ ਪਹਿਲਾਂ ਸਮੂਹ ਜਸ ਪੰਜਾਬੀ ਦੇ ਦਰਸ਼ਕਾਂ ਨੂੰ ਮੇਰੇ ਵੱਲੋਂ ਬਹੁਤ ਪਿਆਰ ਭਰੀ ਸਤਿ ਸ਼੍ਰੀ ਅਕਾਲ ਅਤੇ ਧੰਨਵਾਦ ਹਰਕੀਰਤ ਜੀ ਤੁਹਾਡਾ ਅਤੇ ਜਸ ਪੰਜਾਬੀ ਦਾ, ਤੁਸੀਂ ਮੌਕਾ ਦਿੱਤਾ ਸਾਨੂੰ ਆਪਣੀ ਗੱਲ ਕਹਿਣ ਦਾ।
ਪੰਜਾਬ ਦੇ ਮਸਲਿਆਂ ਬਾਰੇ ਤੇ ਤੁਸੀਂ ਮੇਰੇ ਬੋਲਣ ਤੋਂ ਪਹਿਲਾਂ ਹੀ ਕਾਫੀ ਦੱਸ ਦਿੱਤਾ, ਡਰੱਗਸ ਦਾ ਮਸਲਾ, ਆਤਮ ਹੱਤਿਆ ਦਾ। ਔਰ ਦੁੱਖ ਦੀ ਗੱਲ ਇਹ ਆ ਕਿ ਸਾਨੂੰ ਲਾਰੇ ਬੜੇ ਲਾਏ ਜਾਂਦੇ ਰਹੇ ਆ, ਚਾਹੇ ਉਹ ਅਕਾਲੀ ਸਰਕਾਰ ਆਈ ਆ, ਚਾਹੇ ਕਾਂਗਰਸ ਸਰਕਾਰ ਆਈ ਆ। ਗੁਟਕੇ ਹੱਥ 'ਚ ਲੈ ਕੇ ਸੂਹਾਂ ਖਾਧੀਆਂ ਗਈਆਂ ਕਿ ਅਸੀਂ ਇੰਪਲੋਇਮੈਂਟ ਦੇਵਾਂਗੇ, ਅਸੀਂ ਡਰੱਗਸ ਦਾ ਖਾਤਮਾ ਕਰਾਂਗੇ। ਪਰ ਜਦੋਂ ਦੀ ਕਾਂਗਰਸ ਸਰਕਾਰ ਵੀ ਆਈ ਆ, ਤੁਸੀਂ ਰਿਜ਼ਲਟ ਵੇਖੇ ਤੁਹਾਡੇ ਸਾਹਮਣੇ ਨੇ। ਜੀ ਜੀ, ਮੇਰਾ ਖਿਆਲ ਪਿਛਲੇ ਤੋਂ ਪਿਛਲੇ ਮਹੀਨੇ ਸ਼ਾਇਦ ਡਰੱਗ ਦੀ ਓਵਰਡੋਜ਼ ਨਾਲ 30 ਮੌਤਾਂ ਹੋਈਆਂ ਸੀ। ਇਹ ਸੰਤਾਪ ਜਦੋਂ ਅਸੀਂ ਗੱਲ ਕਰੀਏ, ਜਦੋਂ ਪੰਜਾਬ 'ਚ ਕਾਲਾ ਦੌਰ ਚੱਲ ਰਿਹਾ ਸੀ, ਜੀ, ਇਹ ਡਰੱਗਸ ਦਾ ਮਸਲਾ ਉਹਨੂੰ ਵੀ ਪਾਰ ਕਰ ਰਿਹਾ। ਜੀ, 30 ਮੌਤਾਂ ਇੱਕ ਮਹੀਨੇ 'ਚ ਰਿਪੋਰਟਡ ਨੇ। ਜੀ, ਹੁਣ ਬਹੁਤ ਸਾਰੀਆਂ ਇਹੋ ਜਿਹੀਆਂ ਹੋਣਗੀਆਂ ਜਿਹੜੀਆਂ ਕਿਸੇ ਨੇ ਦੱਸੀਆਂ ਨਹੀਂ ਜਾਂ ਰਿਪੋਰਟ ਨਹੀਂ ਹੋਈਆਂ। ਜੀ, ਸੋ ਮਸਲੇ ਤੇ ਔਰ ਉਹਦੇ ਪਿੱਛੇ ਡਰੱਗਸ ਦੇ ਪਿੱਛੇ ਸਭ ਤੋਂ ਵੱਡਾ ਕਾਰਨ ਇਹ ਆ ਪੰਜਾਬ ਦੀ ਆਰਥਿਕ ਮੰਦਹਾਲੀ। ਜੀ, ਸਾਡੇ ਜਿਹੜੇ ਨੈਚੁਰਲ ਰਿਸੋਰਸਿਸ ਲੁੱਟੇ ਗਏ ਨੇ, ਜੀ, ਉਹਦਾ ਕੋਈ ਅਫਸਾਨਾ ਨਹੀਂ ਮਿਲਿਆ। ਜੀ, ਸਾਡਾ ਅੱਜ ਪੰਜਾਬ ਦੇ ਯੂਥ ਕੋਈ ਇੰਪਲੋਇਮੈਂਟ ਨਹੀਂ। ਔਰ ਬੜੀ ਹੱਸ ਮਤਲਬ ਕਿ ਇੱਕ ਗੱਲ ਸੋਚਣ ਵਾਲੀ ਹੈ ਕਿ ਉਹ ਯੂਥ ਜਦੋਂ ਇੱਥੇ ਆਉਂਦਾ ਹੈ, ਜੀ, ਉਹ ਬਹੁਤ ਵਧੀਆ ਪ੍ਰਾਪਤੀ ਕਰਦਾ ਹੈ। ਜੀ, ਉਹ ਸਾਰੀਆਂ ਜਦੋਂ ਮਸਲੇ ਤੁਸੀਂ ਗਿਣਾਏ ਆ, ਆਪਾਂ ਨੂੰ ਫਾਰਮਰ ਸੁਸਾਈਡ ਦਾ ਮਸਲਾ, ਜੇ ਤੁਸੀਂ ਪੰਜਾਬ 'ਚ ਕਿਤੇ ਮੰਡੀ ਗੋਬਿੰਦਗੜ੍ਹ ਦੀ ਗੱਲ ਕਰੋ, ਮੇਰੀ ਇੱਕ ਕਿਸੇ ਨਾਲ ਗੱਲ ਹੋ ਰਹੀ ਸੀ, ਛੋਟੇ ਵਪਾਰੀ ਪੰਜਾਬ ਛੱਡ ਕੇ ਜਾ ਰਹੇ ਨੇ, ਬਿਜ਼ਨਸ ਖਤਮ ਹੋ ਰਿਹਾ ਹੈ, ਕਿਸਾਨ ਮਜ਼ਦੂਰ ਦਾ ਬੁਰਾ ਹਾਲ ਆ, ਤੇ ਸਾਨੂੰ ਇੱਕ ਆਸ ਦੀ ਕਿਰਨ ਜਾਪਦੀ ਹੈ ਜਦੋਂ ਵੀ ਕੋਈ ਨਵੀਂ ਸਰਕਾਰ ਆ ਕੇ ਵਾਅਦੇ ਕਰਦੀ ਹੈ ਵੀ ਅਸੀਂ ਸਰਕਾਰ 'ਚ ਆਵਾਂਗੇ ਤੇ ਇਹ ਕਰਾਂਗੇ। ਉਹ ਪਿਛਲੀ ਵਾਰੀ ਵਾਅਦੇ ਸੀ, ਅਸੀਂ ਸਮਾਰਟਫੋਨ ਦੇਵਾਂਗੇ ਜੀ, ਅਸੀਂ ਨਸ਼ੇ ਖਤਮ ਕਰ ਦਾਂਗੇ, ਅਸੀਂ ਇੰਪਲੋਇਮੈਂਟ ਕਰ ਦਾਂਗੇ। ਮੈਂ ਉਹਦੇ ਬਾਰੇ ਕਹਿਣਾ ਕੁਛ ਨਹੀਂ ਚਾਹੁੰਦਾ, ਰਿਜ਼ਲਟ ਲੋਕਾਂ ਨੇ ਵੇਖ ਲਿਆ ਵੀ ਉਹਦਾ ਰਿਜ਼ਲਟ ਕੀ ਮਿਲਿਆ। ਸਾਨੂੰ ਹਾਲੇ ਵੀ ਇੱਕ ਉਮੀਦ ਆ ਕਿ ਆਮ ਆਦਮੀ ਪਾਰਟੀ ਪੰਜਾਬ ਯੂਨਿਟ ਜਿਹੜਾ ਬੜੀ ਚੰਗੀ ਸਫਲਤਾ ਪ੍ਰਾਪਤ ਕੀਤੀ, ਅਸੀਂ ਤਕਰੀਬਨ 20 ਸੀਟਾਂ ਲੈ ਕੇ ਆਏ ਹਾਂ। ਪਹਿਲੀ ਵਾਰੀ ਕਿਸੇ ਸਰਕਾਰ ਪਾਰਟੀ ਦਾ ਇਲੈਕਸ਼ਨ ਲੜਨਾ ਤੇ 20 ਸੀਟਾਂ ਲੈਣੀਆਂ ਮੇਰੇ ਖਿਆਲ ਨਾਲ ਬਹੁਤ ਵੱਡੀ ਪ੍ਰਾਪਤੀ ਆ, ਤੇ ਅੱਗੇ ਵੀ ਉਹਨਾਂ ਤੋਂ ਇੱਕ ਉਮੀਦ ਦੀ ਕਿਰਨ ਆ। ਇਸ ਵੇਲੇ ਸਾਡੇ ਪੰਜਾਬ ਯੂਨਿਟ ਦੇ ਵਿੱਚ ਬੜੇ ਨਿਧੜਕ ਜਰਨੈਲ ਨੇ, ਸਰਦਾਰ ਸੁਖਪਾਲ ਸਿੰਘ ਖਹਿਰਾ, ਕਵਰ ਸੰਧੂ, ਸਰਦਾਰ ਨਾਜ਼ਰ ਸਿੰਘ ਮਾਨਸਾਹੀਆ, ਹੋਰ ਵੀ ਬੜੇ ਇਹੋ ਜਿਹੇ ਲੀਡਰ ਨੇ, ਯੂਥ ਆ। ਕਹਿਣ ਦਾ ਭਾਵ ਹੈ ਕਿ ਜਿਹੜੀਆਂ ਸਮੇਂ ਦੀਆਂ ਸਰਕਾਰਾਂ ਨੇ, ਜਿਹੜੇ ਸਰਕਾਰਾਂ ਪੰਜਾਬ ਦੀ ਕੁਰਸੀ ਦੇ ਉੱਤੇ ਵਿਰਾਜਮਾਨ ਹੋ ਕੇ ਚਲੀ ਵੀ ਗਈਆਂ, ਉਹਨਾਂ ਤੋਂ ਉਮੀਦਾਂ ਨਹੀਂ ਲਗਾ ਜਾਈਆਂ ਸਕਦੀਆਂ। ਹੁਣ ਉਮੀਦਾਂ ਹੈਗੀਆਂ ਤੇ ਕਿਸੇ ਨਾ ਕਿਸੇ ਹੋਰ ਲੀਡਰਾਂ ਦੇ ਉੱਤੇ ਉਮੀਦਾਂ ਹੈਗੀਆਂ ਤਾਂ ਕਿ ਆਉਣ ਵਾਲਾ ਜਿਹੜਾ ਭਵਿੱਖ ਹੈ ਉਹ ਵਧੀਆ ਹੋ ਸਕੇ। ਤੁਹਾਨੂੰ ਲੱਗਦਾ ਕਿ ਸੁਖਪਾਲ ਸਿੰਘ ਖਹਿਰਾ ਦੀ ਉਹ ਸੋਚ ਹੈ ਜਾਂ ਫਿਰ ਉਹਨਾਂ ਦੇ ਵਿੱਚ ਅਸੀਂ ਵੇਖ ਸਕਦੇ ਹਾਂ ਕਿ ਹਾਂ ਵਾਕਈ ਹੀ ਕੈਨ ਡੂ ਬੈਟਰਮੈਂਟਸ ਫੋਰ ਦਾ ਪੰਜਾਬ, ਹੀ ਕੈਨ ਡੂ ਗੁੱਡ ਫੋਰ ਦਾ ਪੰਜਾਬ? ਦੇਖੋ, ਉਮੀਦਾਂ ਜਿਹੜੀ ਆ ਉਮੀਦ ਤੇ ਕਾਇਮ ਆ। ਅਸੀਂ ਪਿਛਲੀ ਵਾਰੀ ਪਿਛਲੇ ਕਾਂਗਰਸ ਸਰਕਾਰ ਤੇ ਅਕਾਲੀ ਸਰਕਾਰ ਅਜਮਾ ਕੇ ਵੇਖ ਲਈ, ਅਕਾਲੀ 10 ਸਾਲ ਰਾਜ ਕਰਕੇ ਜੋ ਪੰਜਾਬ ਦਾ ਦਿਨ ਬ ਦਿਨ ਗ੍ਰਾਫ ਡਿੱਗਦਾ ਹੀ ਗਿਆ ਤੁਸੀਂ ਵੇਖਿਆ। ਸੋ ਮੈਨੂੰ ਇਹ ਨੀ ਗਾ ਵੀ ਕੋਈ ਅਕਾਲੀ ਜਾਂ ਕਾਂਗਰਸੀਆਂ ਦੇ ਨਾਲ, ਉਹ ਵੀ ਸਾਡੇ ਚੋਂ ਹੀ ਗਏ ਨੇ, ਪਰ ਰਿਜ਼ਲਟ ਕੋਈ ਨੀ ਮਿਲਿਆ। ਸਰਦਾਰ ਸੁਖਪਾਲ ਸਿੰਘ ਖਹਿਰਾ, ਦੇਖੋ ਉਹਨਾਂ ਨੇ ਇੱਕ ਛੋਟਾ ਜਿਹਾ ਮੌਕਾ ਮਿਲਿਆ ਹੈ ਪਿਛਲੇ ਜਦੋਂ ਦੀ ਸਰਕਾਰ ਆਈ ਆ, ਲੀਡਰ ਆਫ ਆਪੋਜੀਸ਼ਨ ਦਾ, ਤੇ ਤੁਸੀਂ ਉਹਨਾਂ ਦੀਆਂ ਪ੍ਰਾਪਤੀਆਂ ਦੇਖੋ। ਮੇਰਾ ਖਿਆਲ ਇਹ ਵੈਰੀ ਰੇਅਰਲੀ, ਜੇ ਤੁਸੀਂ ਪੰਜਾਬ ਦਾ ਇਤਿਹਾਸ ਵੇਖੋ, ਕਿਸੇ ਨੇ ਨਿਧੜਕ ਹੋ ਕੇ ਤੇ ਆਪਣੀ ਲੀਡਰ ਆਫ ਆਪੋਜੀਸ਼ਨ ਦੀ ਡਿਊਟੀ ਨਿਭਾ ਕੇ ਸਰਕਾਰ ਦਾ ਮੰਤਰੀ ਬਰਖਾਸਤ ਕਰਵਾ ਦਿੱਤਾ ਹੋਵੇ। ਮੇਰਾ ਇਸ਼ਾਰਾ ਹੈ ਰਾਣਾ ਗੁਰਜੀਤ ਸਿੰਘ, ਬਿਲਕੁਲ ਠੀਕ ਹੈ, ਕਰਪਸ਼ਨ ਦੇ ਵਿੱਚ ਬੰਦਾ ਹੋਵੇ ਉਹਨੂੰ ਬਰਖਾਸਤ ਕਰਵਾ ਦਿੱਤਾ ਹੋਵੇ, ਇਹ ਬਹੁਤ ਵੱਡਾ ਇੱਕ ਪ੍ਰਾਪਤੀ ਆ। ਸੋ ਸਾਨੂੰ ਉਮੀਦ ਤੇ ਪੂਰੀ ਹੈ ਜੀ ਕਿ ਆਮ ਆਦਮੀ ਪਾਰਟੀ, ਸਰਦਾਰ ਸੁਖਪਾਲ ਸਿੰਘ ਖਹਿਰਾ ਜਾਂ ਹੋਰ ਵੀ ਬਾਕੀ 20 ਦੇ 20 MLA ਉਹ ਪੰਜਾਬ ਲਈ ਚੰਗਾ ਕਰਨਗੇ ਤੇ ਆਉਣ ਵਾਲੇ ਸਮੇਂ 'ਚ ਹੋਰ ਚੰਗੀਆਂ ਪ੍ਰਾਪਤੀਆਂ ਹੋਣਗੀਆਂ। ਜੀ ਜੀ, ਤੇ ਬਿਲਕੁਲ ਉਮੀਦਾਂ ਹੈਗੀਆਂ। ਇੱਕ ਤਰਫ ਅਗਰ ਮੈਂ ਵੇਖਾਂ ਤੇ ਐਕਸਟ੍ਰੀਮ ਲੈਫਟ ਤੇ ਮੇਰੇ ਪੰਜਾਬ ਦਾ ਉਹ ਜਵਾਨ ਬੈਠਿਆ, ਤੇ ਇੱਕ ਤਰਫ ਮੇਰੇ ਬਿਲਕੁਲ ਐਕਸਟ੍ਰੀਮ ਰਾਈਟ ਤੇ ਪੰਜਾਬ ਦਾ ਉਹ ਬਜ਼ੁਰਗ ਬੈਠਿਆ ਜੋ ਕਿ ਆਸ ਲਗਾ ਕੇ ਬੈਠਿਆ ਕਿ ਆਖਿਰਕਾਰ ਕਿਸ ਤਰੀਕੇ ਨਾਲ ਅਸੀਂ ਪੰਜਾਬ ਦਾ ਰੋਡ ਮੈਪ ਤਿਆਰ ਕਰ ਸਕਦੇ ਹਾਂ, ਜਾਂ ਫਿਰ ਅਸੀਂ ਪੰਜਾਬੀਆਂ ਦਾ, ਉੱਥੇ ਵੱਸਦੇ ਸਾਡੇ ਭਰਾਵਾਂ ਦਾ ਇੱਕ ਸੁਨਹਿਰਾ ਭਵਿੱਖ ਦੇ ਸਕਦੇ ਹਾਂ। ਕਿਉਂਕਿ ਇਹ ਮਜਬੂਰ ਹੋਏ ਨੇ ਬਾਹਰ ਆਉਣ ਨੂੰ, ਕਿਉਂਕਿ ਮਜਬੂਰੀ ਜਿਹੜੀ ਹੈ ਉਹ ਪੰਜਾਬ ਦੇ ਜਵਾਨਾਂ ਨੂੰ ਵੀ ਲੈ ਕੇ ਆਈ ਹੈ, ਪੰਜਾਬ ਦੇ ਬਜ਼ੁਰਗਾਂ ਨੂੰ ਵੀ ਲੈ ਕੇ ਆਈ ਹੈ, ਚਾਹੇ ਉਹ ਸਮਾਲ ਐਂਟਰਪ੍ਰੀਨੋਰ ਹੋਏ, ਚਾਹੇ ਉਹ ਲਾਰਜ ਐਂਟਰਪ੍ਰੀਨੋਰ ਹੋਏ, ਚਾਹੇ ਉਹ ਵਪਾਰੀ ਹੋਏ ਜਿਹਨੇ ਪੈਸਾ ਤਾਂ ਬਹੁਤ ਕਮਾਇਆ ਲੇਕਿਨ ਪੈਸਾ ਉੱਥੇ ਸਾਂਭ ਨਹੀਂ ਪਾ ਰਿਹਾ, ਉਹ ਮਜਬੂਰ ਹੋ ਰਿਹਾ ਵਿਦੇਸ਼ਾਂ ਵਿੱਚ ਆਉਣ ਦੇ ਲਈ, ਉਹ ਮਜਬੂਰ ਹੋ ਰਿਹਾ ਕਿ ਉਸ ਧਰਤੀ ਨੂੰ ਛੱਡ ਕੇ ਕਿਸੇ ਹੋਰ ਪਾਸੇ ਜਾਣ ਨੂੰ। ਲੇਕਿਨ ਮੈਂ
ਤ੍ਰਿਲੋਕ ਸਿੰਘ ਜੀ ਨੂੰ ਜ਼ਰੂਰ ਪੁੱਛਣਾ ਚਾਹੁੰਦਾ ਕਿ ਕਿਸ ਤਰੀਕੇ ਦਾ ਇਹਨਾਂ ਨੇ ਸੰਤਾਪ ਹੰਡਾਇਆ ਆਪਣੀ ਜ਼ਿੰਦਗੀ ਦੇ ਵਿੱਚ, ਔਰ ਕਿਸ ਤਰੀਕੇ ਨਾਲ ਇਹਨਾਂ ਨੇ ਵੇਖੀ ਆਪਣੀ ਮੌਤ ਸਾਹਮਣੇ ਬਿਲਕੁਲ ਖੜੀ ਸੀਗੀ, ਲੇਕਿਨ ਕਹਿੰਦੇ ਛੂ ਕੇ ਚਲੀ ਗਈ, ਔਰ ਅੱਜ ਲੇਕਿਨ ਮੌਜੂਦ ਨੇ ਕੁਰਸੀ ਦੇ ਉੱਤੇ, ਔਰ ਲੇਕਿਨ ਅੱਜ ਵੀ ਨਮ ਅੱਖਾਂ ਦੇ ਨਾਲ ਯਾਦ ਕਰਦੇ ਨੇ 1984 ਨੂੰ। ਅੱਜ ਵੀ ਇਹਨਾਂ ਦੀ ਅੱਖਾਂ ਨਮ ਹੋ ਜਾਂਦੀਆਂ ਹਨ ਜਦ ਇਹਨਾਂ ਨੂੰ ਅਸੀਂ ਪੁੱਛਦੇ ਹਾਂ ਕਿ ਆਖਿਰਕਾਰ ਤੁਹਾਡੇ ਨਾਲ ਕੀ ਵਾਪਰਿਆ ਸੀਗਾ। ਕਹਿੰਦੇ ਹਰਕੀਰਤ, ਸਿਰਫ ਮੈਨੂੰ ਉਮੀਦ ਹੈ ਕਿ ਸਾਨੂੰ ਇਨਸਾਫ ਮਿਲ ਜਾਏ, ਜਿਹੜੇ ਲੋਕਾਂ ਨੇ ਸਾਡੇ ਨਾਲ ਅਜਿਹੀਆਂ ਗੱਲਾਂ ਕੀਤੀਆਂ, ਜਿਨ੍ਹਾਂ ਨੇ ਸਾਨੂੰ ਤਸੀਹੇ ਦਿੱਤੇ, ਉਹ ਜੇਲ੍ਹਾਂ ਦੇ ਵਿੱਚ ਬੰਦ ਹੋਣ, ਉਮਰ ਕੈਦ ਹੋਏ, ਚਾਹੇ ਉਹਨਾਂ ਨੂੰ ਫਾਂਸੀ ਲੈਣੀ ਪਏ, ਲੇਕਿਨ ਫਾਂਸੀ ਲੱਗੇ। ਇਹ ਉਹ ਬਜ਼ੁਰਗ ਹੈ, ਇਹ ਉਹ ਲੋਕ ਨੇ ਜਿਨ੍ਹਾਂ ਨੂੰ ਵਾਕਈ ਹੀ ਇਨਸਾਫ ਦੀ ਗੁਹਾਰ ਅੱਜ ਵੀ ਸਰਕਾਰਾਂ ਤੋਂ ਨੇ, ਲੇਕਿਨ ਕੀ ਵਾਕਈ ਹੀ ਮਿਲੇਗਾ ਇਨਸਾਫ, ਕਿ ਵਾਕਈ ਹੀ ਇਹਨਾਂ ਦੀ ਗੱਲਾਂ ਪਹੁੰਚਣਗੀਆਂ ਉਹਨਾਂ ਗਲਿਆਰਿਆਂ ਦੇ ਵਿੱਚ। ਇਹ ਤਾਂ ਖੈਰ ਸਵਾਲ ਅੱਜ ਤੋਂ ਨਹੀਂ, ਪਿਛਲੇ 33 ਸਾਲਾਂ ਤੋਂ ਬਣੇ ਹੋਏ ਨੇ, ਲੇਕਿਨ ਜਾਣਨ ਦੀ ਕੋਸ਼ਿਸ਼ ਕਰਾਂਗੇ ਇਹਨਾਂ ਸਵਾਲਾਂ ਦੇ ਜਵਾਬ ਇਸ ਨਿੱਕੇ ਜਿਹੇ ਵਕਫੇ ਤੋਂ ਬਾਅਦ।